ਤੁਸੀਂ ਮੈਨੂੰ ਦਮੇ ਦੀ ਦਵਾਈ ਦੱਸਣ ਲੱਗੇ ਹੋ, ਦਮੇ ਦਾ ਨੁਸਖਾ। ਦਮਾ ਕੀ ਹੁੰਦਾ? ਦਮਾ ਤੁਰਦੇ ਫਿਰਦੇ ਨੂੰ ਸਾਹ ਚੜੇ, ਹਾਂਜੀ ਹਾਂਜੀ, ਛਾਤੀ 'ਚ ਦਰਦ ਹੋਣਾ, ਇਸ ਨੂੰ ਦਮਾ ਕਹਿੰਦੇ। ਤੇ ਉਸ ਨਾਲ ਦਮਾ ਹੋ ਜਾਂਦਾ ਉਸ ਦੇ ਹੈ। ਨਾਲ ਤੇ ਦਮਾ। ਇਸ ਦਾ ਨੁਸਖਾ ਤੁਸੀਂ ਦੱਸੋਗੇ ਸਾਨੂੰ? ਹਾਂ, ਨਮਸਕਾਰ, ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਤੇ ਉਸ ਲਈ ਤੁਸੀਂ ਤਿਆਰੀ ਕੀਤੀ ਹੋਈ ਹੈ? ਤਿਆਰੀ ਕੀਤੀ ਹੋਈ ਹੈ। ਇਹ ਸਾਰੀ ਜੜੀ ਬੂਟੀਆਂ ਵਿੱਚ ਪੈਣਗੀਆਂ? ਹਾਂ, ਸਾਰੀਆਂ ਜੜੀਆਂ ਬੂਟੀਆਂ ਵਿੱਚ ਪੈਣਗੀਆਂ। ਬੇਬੇ ਜੀ ਤਾਂ ਸਾਨੂੰ ਸਾਰੀ ਜੜੀ ਬੂਟੀਆਂ ਦੱਸਣ ਲੱਗੇ ਨੇ, ਤੁਸੀਂ ਧਿਆਨ ਨਾਲ ਨੋਟ ਕਰ ਲਓ। ਬੇਬੇ ਜੀ ਕੀ ਹੈ? ਇੱਕ ਤਾਂ ਸੁੰਡਵਾ, ਹਾਂਜੀ ਨਾਗਰ ਮੋਥਾ, ਹਾਂਜੀ ਹੈੜਾ ਹਾਂਜੀ, ਤੇ ਗੁੜ। ਠੀਕ ਹੈ ਜੀ। ਮਤਲਬ ਤੁਸੀਂ ਪਹਿਲਾਂ ਹੀ ਪੀ ਕੇ ਰੱਖੀਆਂ ਹੋਈਆਂ ਨੇ? ਪਹਿਲਾਂ ਹੀ ਪੀਸ ਕੇ। ਬੇਬੇ ਜੀ ਨੁਸਖਾ ਬਣਾਉਣ ਲਈ ਅਸੀਂ ਹੁਣ ਕੀ ਕਰਨਾ? ਹੁਣ ਇਹਦੇ ਵਿੱਚ ਪਾ ਲੈਣਾ ਸਾਰਾ ਸਮਾਨ। ਹਾਂਜੀ, ਨਾ ਮੈਂ ਪਾਵਾਂ? ਨਾ, ਮੈਂ ਪਾ ਦਿੰਦੀ, ਕੋਈ ਗੱਲ ਨਹੀਂ। ਇਹ ਤਾਂ ਹੋ ਗਿਆ। ਅੱਛਾ, ਬੇਬੇ ਜੀ ਗੁੜ ਕੁੱਟ ਲਿਆ ਤੁਸੀਂ ਬਿਲਕੁਲ ਹਾਂ ਬਰੀਕ, ਜੀ, ਤੇ ਹੁਣ ਬਿਲਕੁਲ। ਅਸੀਂ ਕੀ ਕਰਨਾ? ਇਹਨੂੰ ਨਾ ਚੰਗੀ ਤਰ੍ਹਾਂ ਹੁਣ ਰਲਾ ਲਵਾਂਗੇ। ਹਾਂਜੀ, ਰਲਾ ਕੇ ਇਹਦੀਆਂ ਛੋਟੀਆਂ ਛੋਲਿਆਂ ਦੇ ਦਾਣੇ ਵਰਗੀਆਂ ਗੋਲੀਆਂ, ਗੋਲੀਆਂ ਵਟ ਹਾਂ ਲਾਂਗੇ। ਗੋਲੀਆਂ ਵੱਟ ਲੈਣੀਆਂ ਨੇ। ਫਿਰ ਉਹ ਆਪਣੇ ਜਦੋਂ ਵੀ ਹਾਂਜੀ ਕੋਈ ਤਕਲੀਫ ਹੋਵੇ, ਹਾਂਜੀ। ਉਹ ਗੋਲੀ, ਬੇਬੇ ਜੀ ਜਿਹੜੀ ਗੋਲੀ ਹੈ ਉਹ ਆਪਾਂ ਕਿਸ ਤਰ੍ਹਾਂ ਲੈਣੀ ਹੈ? ਉਹ ਗੋਲੀ ਸਵੇਰੇ ਸ਼ਾਮ ਜਾਂ ਦੁਪਹਿਰ ਨੂੰ 3 ਟਾਈਮ ਬਸ ਮੂੰਹ 'ਚ ਪਾ ਕੇ ਚੂਸ ਲੈਣੀ ਹੈ। ਚੂਸਣ ਨਾਲ ਬਿਲਕੁਲ ਹਾਂ, ਠੀਕ ਹੋ ਚੂਸਣਾ ਜਾਏਗਾ। ਬਿਲਕੁਲ ਠੀਕ ਹੋ ਜਾਏਗਾ। ਬੇਬੇ ਜੀ ਬਹੁਤ ਹੀ ਵਧੀਆ ਤੇ ਆਸਾਨ ਜਿਹਾ ਨੁਸਖਾ ਹੈ, ਤੇ ਜੇ ਅੱਛਾ। ਤੁਸੀਂ ਵੀ ਅਜ਼ਮਾਓ ਤਾਂ ਤੁਹਾਨੂੰ ਬਹੁਤ ਹੀ ਫਾਇਦਾ ਮਿਲੇਗਾ। ਬੇਬੇ ਜੀ ਆਪਾਂ ਕਿਸ ਤਰ੍ਹਾਂ ਗੋਲੀਆਂ ਵਟਣੀਆਂ ਨੇ? ਗੋਲੀਆਂ ਦੇ ਦਾਣੇ ਵਰਗੀਆਂ, ਛੋਟੀ ਗੋਲੀਆਂ ਹਾਂ ਰੱਖਣੀਆਂ ਛੋਟੀਆਂ ਗੋਲੀਆਂ ਤੇ ਰੱਖਣੀਆਂ। ਇਸ ਤਰ੍ਹਾਂ ਇਹ ਤਿਆਰ ਹੋ ਹਾਂ, ਜਾਣਗੀਆਂ। ਤਿਆਰ ਹੋ ਜਾਣਾ। ਬੇਬੇ ਜੀ ਆਪਾਂ ਇਹ ਜਿਹੜੀ ਗੋਲੀਆਂ ਨੇ ਉਹ ਕਿਸ ਤਰ੍ਹਾਂ ਲੈਣੀਆਂ ਨੇ? ਉਹ ਬਸ ਮੂੰਹ 'ਚ ਪਾ ਕੇ ਚੂਸ ਲੈਣੀ। ਚੂਸ ਲੈਣੀਆਂ? ਹਾਂ, ਕਿੰਨੀ ਕੁ ਦੇਰ ਤੱਕ ਲੈਣੀ ਪੈਣਗੀਆਂ? 1 ਮਹੀਨਾ। 1 ਮਹੀਨਾ ਅਸੀਂ ਇਹ ਗੋਲੀਆਂ ਅਗਰ ਲਵਾਂਗੇ ਹਾਂ। ਤਾਂ ਦਮੇ ਦੀ ਬਿਮਾਰੀ ਬਿਲਕੁਲ ਠੀਕ ਹੋ ਜਾਏਗੀ। ਠੀਕ। ਜਿਵੇਂ ਕਿ ਤੁਸੀਂ ਦੇਖਿਆ ਬੇਬੇ ਜੀ ਨੇ ਸੁੰਡ, ਹਰੜ ਤੇ ਨਗਰ ਮੋਥਾ ਨੂੰ ਬਰਾਬਰ ਮਾਤਰਾ ਵਿੱਚ ਪੀ ਕੇ ਰਲਾ ਲਿਆ ਤੇ ਉਸ ਤੋਂ ਬਾਅਦ ਗੁੜ ਵਿੱਚ ਇਹਨੂੰ ਰਲਾ ਕੇ ਗੋਲੀਆਂ ਵਟੀਆਂ ਨੇ, ਤੇ ਇਹ ਗੋਲੀਆਂ ਬਹੁਤ ਹੀ ਫਾਇਦੇਮੰਦ ਨੇ। ਕਿਉਂ ਬੇਬੇ ਜੀ? ਹਾਂ, ਬਹੁਤ ਵਧੀਆ। ਬੇਬੇ ਜੀ ਤੁਸੀਂ ਇੰਨਾ ਵਧੀਆ ਨੁਸਖਾ ਸਾਨੂੰ ਦੱਸਿਆ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।